ਅੱਜ ਪਿਸ਼ੋਰ ਸ਼ਹਿਰ ਪੂਰੇ ਸੂਬੇ ਦੀ ਹਕੂਮਤ ਦੇ ਨਾਲ ਹੀ حکومਤੀ ਅਮੂਰ ਦਾ ਬੇਤਾਜ ਬਾਦਸ਼ਾਹ ਵੇ ਮਗਰ ਬੜੇ ਦੁੱਖ ਤੇ ਅਫਸੋਸ ਨਾਲ ਕਹਿਣਾ ਪਿਆ ਵਾ ਕਿ ਪਿਸ਼ੋਰ ਸ਼ਹਿਰ ਦੇ ਜੱਥੀ ਪੁਸ਼ਤੀ ਰਹਿਣੇ ਵਾਲੇ ਮਕਾਮੀ ਲੋਕਾਂ ਵਸੇ ਇਨਾ ਸਰਕਾਰੀ ਦਫ਼ਤਰਾਂ ਚ ਮੌਜੂਦਗੀ ਆਰਟੇਜ ਨੂਨ ਦੇ ਵੀ ਬਰਾਬਰ ਨਜ਼ਰ ਨਹੀਂ ਆਂਦੀ ਇਹ ਸਾਡੇ ਸਾਰਿਆਂ ਵਸੇ ਬੜੀ ਤਸ਼ਵੀਸ਼ ਦੀ ਗੱਲ ਏ ਪਿਸ਼ੋਰ ਸ਼ਹਿਰ ਦੀ ਤਾਰੀਖ ਤੇ ਅਗਰ ਨਜ਼ਰ ਪਾਓ ਇਸ ਸਾਰੀ ਦੁਨੀਆ 'ਚ ਇਹ ਫੁੱਲਾਂ ਦਾ ਸ਼ਹਿਰ ਮਸ਼ਹੂਰ ਆਇਆ ਕਿਉਂਕਿ ਇੱਥੇ ਫੁੱਲਾਂ ਦੇ ਬੜੇ ਬਹੁਤ ਵੱਡੇ-ਵੱਡੇ ਬਾਗਾਂ ਨਜ਼ਰ ਆਂਦੀ ਹੈ। ਬਾਰਸੀ ਆਣੇ ਵਾਲੇ ਪਿਸ਼ੋਰ ਸ਼ਹਿਰ 'ਚ ਜੂਈ ਆਂਦੇ ਹੈ ਹਰ ਪਾਸੇ ਫੁੱਲਾਂ ਦੀ ਖੁਸ਼ਬੂ ਹੀ ਖੁਸ਼ਬੂ ਹੈ। ਇਸ ਵਾਸਤੇ ਮੇਰੇ ਸ਼ਹਿਰ ਪਿਸ਼ੋਰ ਨੂੰ ਫੁੱਲਾਂ ਦਾ ਸ਼ਹਿਰ ਕਿਹਾ ਜਾਂਦਾ ਆ। ਅਗਰ ਅੱਜਕਲ ਦੇ ਸ਼ਹਿਰ ਪਿਸ਼ੋਰ ਵੱਲ ਜ਼ਰਾ ਧਿਆਨ ਦੇਵੋ ਤਿੰਝ ਲੱਗਦਾ ਵੇ ਕਿ ਜਿਗੋਂ ਕਿਸੇ ਨੇ ਇਨਾ ਫੁੱਲਾਂ ਦੀ ਸਾਰੀ ਖੁਸ਼ਬੂ ਚੁਰਾ ਲੀਤੀ ਏ ਸਾਡੇ ਸ਼ਹਿਰ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਹੋ ਗਏ ਵਨ ਕਿ ਜਿੱਥੇ ਵੀ ਦੇਖੋ ਸਫੈਦ ਪੋਸ਼ ਪਿਸ਼ੋਰੀ ਪੈਂਡ ਪਿਰਾ ਮਾਲੀ ਮੁਸ਼ਕਿਲਾਂ ਦਾ ਸ਼ਿਕਾਰ ਨਜ਼ਰ ਆਂਦਾ ਵੇ ਗ਼ਜ਼ਬ ਖੁਦਾ ਦਾ ਬਿਜਲੀ ਗੈਸ ਤੇ ਪਾਣੀ ਦੇ ਬਿੱਲ ਕੋਇਆ ਮਾਲੀਆ ਦੇ ਪਾਣਾ ਸੀ ਉੱਚਿਆਂ ਦੇ ਵਨ ਤੇ ਜ਼ਰੂਰੀਅਤਾਂ ਜ਼ਿੰਦਗੀ ਦੀ ਲਾਜ਼ਮੀ ਸ਼ੈਵਾਂ ਵਸੇ ਲੋਕ ਤਰਸ ਗਏ ਵਨ حکومਤੀ ਕੁਰਸੀਆਂ 'ਚ ਬੈਠੇ ਲੋਕਾਂ ਸੀ ਕੌਣ ਪੁੱਛੇ ਕਿ ਕਿਉਂ ਇਸ ਸ਼ਹਿਰ ਪਿਸ਼ੋਰ ਦੇ ਪੁਰਾਣੇ ਲੋਕ ਅੱਜ ਸਾਰੇ ਬਿੱਲ ਧੇਕੇ ਵੀ ਸਾਡੇ ਵਸੇ ਖੁਸ਼ ਨਿੰਗੇ ਪਿਸ਼ੋਰ ਸ਼ਹਿਰ 'ਚ ਸਾਰੇ ਪਿਸ਼ੋਰੀ ਇੱਕ ਵਖਤ 'ਚ ਖੁਸ਼ੀਆਂ ਤੇ ਖੁਸ਼ਹਾਲੀ ਦੀ ਜ਼ਿੰਦਗੀ ਪੈ ਗੁਜ਼ਾਰ ਦੇ ਆਏ ਤੇ ਹੁਣ ਹਰ ਕੋਈ ਬਿਲਕੁਲ ਹੀ ਨਾ ਉਮੀਦ ਪਿਆ ਨਜ਼ਰ ਆਂਦਾ ਵੇ ਆਖਿਰ ਵਜ੍ਹਾ ਕੀ ਵੇ ਕੋਣੇ ਕਸੂਰਵਾਰ ਸਾਡੀ ਹਿੰਦ ਕੋ ਜ਼ੁਬਾਨ ਸਾਡੀ ਸੱਭਿਆਚਾਰ ਦੇ ਜ਼ਵਾਲ ਦਾ ਪਿਓ ਦਾਦੇ ਦੇ ਵਕਤਾਂ ਸੀ ਪਿਸ਼ੋਰ ਸ਼ਹਿਰ 'ਚ ਰਹਿਣੇ ਵਾਲੇ ਪਿਸ਼ੋਰੀ ਕਿਉਂ ਸ਼ਹਿਰ ਪਿਸ਼ੋਰ ਨੂੰ ਛੋੜ ਕੇ ਜਾਂਦੇ ਵਣ ਇਕ ਵਕਤ ਆਇਆ ਪਿਸ਼ੋਰ ਸ਼ਹਿਰ ਪਿਸ਼ੂਰੀ ਦਾ ਆਇਆ ਇੱਥੇ ਹਿੰਦ ਕੋ ਜ਼ੁਬਾਨ ਬੋਲਨੇ ਵਾਲੇ ਲੋਕਾਂ ਦਾ ਰਾਜ ਆਇਆ ਸਾਡੀ ਇਤਨੀ ਪੁਰਾਣੀ ਤਹਿਜ਼ੀਬ ਜੜੀ ਕੇ 5000 ਸਾਲ ਪੁਰਾਣੀ ਏ ਸਾਰੇ ਬਾਜ਼ਾਰਾਂ ਚ ਕਾਰੋਬਾਰ ਪਿਸ਼ੋਰੀਆਂ ਦਾ ਹਰ ਤਰਫ ਪਿਸ਼ੋਰੀ ਨਜ਼ਰ ਆਂਦਾ ਆ ਪਿਸ਼ੋਰ ਸ਼ਹਿਰ ਦੀ ਹਰ ਗਲੀ ਮੁਹੱਲਾ ਇੱਕ ਕਾਰ ਦੀ ਐਸੀਅਤ ਰੱਖਦਾ ਆ ਗਲੀ ਮੁਹੱਲੇ ਚ ਸਾਰੇ ਇੱਕ ਦੂਏ ਦੀ ਇੱਜ਼ਤ ਤੇ ਆਬਰੂ ਦਾ ਖਿਆਲ ਰੱਖਦੇ ਆਏ ਇੱਕ ਦੂਏ ਦੇ ਨਾਲ ਸੱਚਾ ਪਿਆਰ ਮੁਹੱਬਤ ਤੇ ਬੇਲੋਸ ਰਿਸ਼ਤਾ ਆਇਆ ਵੱਡਿਆਂ ਦੇ ਜਾਣੇ ਸੀ ਬਾਤ ਸਾਡੇ ਆਪਣੇ ਚ ਬੇਤਫਾਕੀ ਕਾਰਾਂ ਦੇ ਰੋਜ਼-ਰੋਜ਼ ਦੀ ਲੜਾਈਆਂ ਸੀ ਤੰਗ ਆ ਕੇ ਆਪਣੇ ਸੋਹਣੇ ਸ਼ਹਿਰ ਪਿਸ਼ੋਰ ਤੇ ਆਪਣੇ ਪਿਓ ਦਾਦੇ ਦੀ ਅਡੀਆਂ ਨੂੰ ਕੋਣੀਆਂ ਦੇ ਮੁੱਲ ਵੇਚ ਕੇ ਸ਼ਹਿਰ ਪਿਸ਼ੋਰ ਨੂੰ ਬਿਲਕੁਲ ਵੀਰਾਨ ਕਰ ਦਿੱਤਾ ਨੇ